सर आज का क्या मुद्दा है, यहाँ रैली हो रही है बलेर खानपुर गांव में? भारत के यशस्वी प्रधानमंत्री श्री नरेंद्र मोदी जी के आग्रह पर पिछले वर्ष 14 अगस्त 2021 को निर्णय लिया गया था कि उन्होंने विभाजन के समय जो उस समय का पाकिस्तान है वहाँ से आते हुए लोगों ने अपनी शहादत दी है, जिन लोगों ने कष्ट सहे दुख सहे उनको याद करने के लिए विभाजन विभीषिका स्मृति दिवस मनाया जाए। उन्होंने कहा, निर्णय लिया कि प्रत्येक वर्ष हर साल विभाजन विभीषिका स्मृति दिवस मनाया जाएगा। भारतीय जनता पार्टी के समस्त कार्यकर्ता, पदाधिकारी, सांसद, विधायक, मंत्री, यहाँ तक कि राष्ट्रीय अध्यक्ष श्रीमान जेपी नड्डा जी, प्रधानमंत्री श्री नरेंद्र मोदी जी, सभी लोग, अमित शाह जी, सभी लोग अलग अलग कार्यक्रमों में जाकर इस दिवस को मनाने का काम कर रहे हैं। भारतीय जनता पार्टी के सभी लोग जिन्होंने विभाजन के समय दुख झेले, यातनाएं सही, उन सबके साथ खड़े हैं और अपनी संवेदनाएं प्रकट करते हैं। सर क्या कारण है 2024 के चुनावों के पहले ही ये याद आया विभाजन दिवस? नहीं, ऐसा नहीं है, ये तो याद पहले से ही आ जाना चाहिए था। कांग्रेस की सरकारों ने लंबे समय तक राज किया, उन्होंने इतिहास को मिटाने का काम किया, इतिहास को मिटाने का काम किया, लेकिन प्रधानमंत्री नरेंद्र मोदी जी के आगे से मैंने बताया कि पिछले वर्ष ये कार्यक्रम आरंभ किए गए हैं और इसका एक अच्छा सकारात्मक एक पहलू भी सामने है, जब हम साथ में खड़े हैं, भारतवासी हैं हम सब, तो उनको लगता है कि हाँ पूरा भारत उनके साथ है, वो उनको दुख भूलने में भी वो आसानी होती है। सर संपूर्ण भारत इस वक्त दो मणिपुर की और हरियाणा की जो घटनाएं हैं उसके निशाने पे बीजेपी, आप क्या कहना चाहते हैं? संसद में प्रधानमंत्री श्री नरेंद्र मोदी जी ने और हमारे गृह मंत्री आदरणीय श्री अमित शाह जी ने इस पर बयान दिया है और पूरी चर्चा हुई है। मुझे नहीं लगता कि इस विषय पर आज के दिन उसको उठाया। सर पंजाब में कैसे आपको मिल रहा है रिस्पांस बीजेपी को इस पर? बहुत अच्छा रिस्पांस है, देखिए यहाँ पर सैकड़ों की संख्या में लोग हैं, बड़े प्रेम के साथ मिल रहे हैं, भारतीय जनता पार्टी का जनाधार बढ़ा। हम यहाँ आज जनाधार बढ़ाने के लिए नहीं आए, जनाधार तो हमारा बढ़ ही रहा है, जनता का विश्वास है। आज हम स्मृति दिवस, विभाजन विभीषिका स्मृति दिवस मनाने आए हैं, यही हमारा उद्देश्य। सर लास्ट मैसेज क्या आप अपना संदेश देना चाहते हैं पंजाबवासियों को? पंजाबवासी बहुत समझदार, निर्भीक, विद्वान लोग हैं, भारत के सिरमौर हैं, सभी भारत को आगे बढ़ाने में एकजुटता के साथ में आगे आ रहे हैं। हम उनका बहुत बहुत धन्यवाद करते हैं और आगे भी उनसे ऐसे ही विश्वास और प्रेम की अपेक्षा है। थैंक यू सर। सर अज बलेर खानपुर विखे अपना हो रही है एक रैली हो रही, की कहना चाहोगे? अज का जिहड़ा विभाजन विभीषिका दिवस है, स्मृति दिवस मना रहे हैं, ये अपना उन्हां लोगों नूं याद कर रहे हैं, लखां लोकी जिहड़े देश की वंड दे वेले शहीद हो गए, जिहड़े अपना घर परिवार पाकिस्तान दे विच छड्ड के आए सी, रस्ते दे विच ही कतल हो गए जां उत्थे कतल हो गए, उन्हां लोकां दा परिवारां दा दुख वंडाण दे वास्ते भारतीय जनता पार्टी ने यह उपराला किया हैगा कि 14 अगस्त नूं, जदों 15 अगस्त नूं देश खुशियां मना रहा होएगा अपना देश की आजादी दियां, तां असीं एक दिन पहलां उन्हां लोकां नूं मिलिए, उन्हां लोकां दा दुख सांझा करिए, उन्हां दीआं जे कोई समस्यावां हैगियां उन्हां नूं सुनीए समझिए, ते भारत सरकार तों कोई असीं अपना ओह अपना पॉलिसी बनवा दईए जिहदे नाल असीं उन्हां दा दुख घट कर सकीए। इस तरह का दुख घट करने के दो जो मेरे नोटिस आए हैं, आदर तीन बिंदु जेडे मैं मीडिया नाल सांझे करना चाहना। एक तो भारतीय जनता पार्टी ने जेडे अनुसूचित जाति के लोग सी वो जे एंड के दे 370 की धारा खत्म करके वो एक बहुत बड़ा काम किया, एससी एसटी के वास्ते उत्थे कोई रेजरवेशन नहीं सी, जे कोई साडा भंगी दा चूड़ेवाल जेडे लोकी सीगे साडे भरा, जेकर उन्हां दा बच्चा इंजीनियर बन जांदा सी, डॉक्टर बन जांदा सी, तां उन्हां नूं कोई नौकरी नहीं सी मिलदी, उन्हां नूं सिर्फ उह मिलदा सीगा कि तुसीं अपना उही काम करो सफाई दा, नंबर एक। नंबर दो, एमएलए एमपी बनने लई कोई रेजरवेशन नहीं सीगी, हुण कीती गई है। नंबर तीन,
ਜਿਹੜਾ ਆਪਣਾ ਜਿਹੜਾ ਆਪਣਾ ਸੀਏਏ ਜਿਹੜਾ ਆਪਣਾ ਸਿਟੀਜ਼ਨ ਅਮੈਂਡਮੈਂਟ ਐਕਟ ਲੈ ਕੇ ਆਉਂਦਾ ਹੈਗਾ, ਜਿਹੜੇ ਸਾਡੇ ਹਿੰਦੂ ਸਿੱਖ ਭਰਾ ਬਹੁਤ ਉਹ ਰਹਿ ਗਏ ਸੀ ਪਾਕਿਸਤਾਨ ਦੇ ਵਿੱਚ ਬੰਗਲਾਦੇਸ਼, ਜੇ ਅੱਜ ਉਹ ਆ ਕੇ ਆਪਣਾ ਭਾਰਤ ਵਿੱਚ ਵਸਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਨਾਗਰਿਕਤਾ ਮਿਲੇਗੀ। ਨੰਬਰ ਤਿੰਨ, ਜਿਹੜੇ ਆਪਣਾ ਉਤਰੋ ਕਨਵਰਸ਼ਨ ਦੇ ਦੁੱਖੋਂ ਲੋਕੀ ਆਏ ਸੀਗੇ ਜਲੰਧਰ, ਸਾਨੂੰ ਮਿਲੇ ਆ 312 ਪਰਿਵਾਰ ਇਹੋ ਜਿਹਾ ਮਿਲੇ ਆ ਜਿਹੜੇ ਕਿ ਆਪਣਾ ਜਿਹਨਾਂ ਨੂੰ ਵੀਜ਼ਾ ਵਾਰ ਵਾਰ ਦੋ ਅੱਜ ਦੇ ਮੁੱਖ ਮਹਿਮਾਨ ਸੰਜੇ ਨਿਰਮਲ ਜੀ, ਜਨਰਲ ਸੈਕਟਰੀ ਆਲ ਇੰਡੀਆ। ਅੱਜ ਬਲੇਰਾ ਪਿੰਡ ਵਿਖੇ ਜਿਹੜਾ ਰੈਲੀ ਦਾ ਪ੍ਰੋਗਰਾਮ ਕੀਤਾ, ਕੀ ਸੰਬੰਧਿਤ ਕੀਤਾ ਗਿਆ? ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਸਮੁੱਚੇ ਦੇਸ਼ ਭਾਰਤ ਦੇ ਵਿੱਚ ਪ੍ਰਤੀਕਸ਼ਾ ਦਿਵਸ ਮਨਾਇਆ ਜਾ ਰਿਹਾ, ਜਿਸ ਦਾ ਮਤਲਬ ਹੁੰਦਾ ਕਿ ਦੇਸ਼ ਦੀ ਵੰਡ ਜਦੋਂ ਹੋਈ 1947 ਦੇ ਵਿੱਚ, ਤਾਂ ਉਸ ਵੇਲੇ ਸਾਡੇ ਬਹੁਤ ਹੀ ਬੇਕਸੂਰ ਪਾਕਿਸਤਾਨ ਦੇ ਵੱਲੋਂ ਇੱਧਰ ਆਉਂਦੇ ਹੋਏ ਇੱਧਰ ਉੱਧਰ ਜਾਂਦੇ ਹੋਏ ਬੇਕਸੂਰ ਨੌਜਵਾਨ, ਸਾਡੀਆਂ ਭੈਣਾਂ ਭਰਾ ਬਜ਼ੁਰਗ ਸਾਰੇ ਜੋ ਉੱਥੋਂ ਇੱਕ ਕਿਸਮ ਦਾ ਉੱਜੜ ਕੇ ਆ ਗਏ, ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਸ਼ਹੀਦ ਹੋ ਗਏ। ਇਹ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਆ ਕਿ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ, ਜਾਂਦੇ ਕੋਈ ਕਿਸੇ ਨੇ ਬਾਤ ਨਹੀਂ ਪੁੱਛੀ ਇੰਨੇ ਸਾਲ। ਇਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਸ਼੍ਰੀ ਨਰਿੰਦਰ ਮੋਦੀ ਜੀ ਦਾ ਉਪਰਾਲਾ ਕਿ ਪਿਛਲੇ 2 ਸਾਲ ਤੋਂ ਇਹ ਜਿਹੜਾ ਪ੍ਰੋਗਰਾਮ ਆ ਇਹ ਦੇਸ਼ ਭਰ ਸ਼ੁਰੂ ਕੀਤਾ ਗਿਆ, ਤਾਂ ਜੋ ਦੇਸ਼ ਦੇ ਜਿਹੜੇ ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰ ਆ ਜੋ ਉਸ ਦੇਸ਼ ਦੀ ਵੰਡ ਵੇਲੇ ਲੋਕ ਉੱਧਰੋਂ ਉੱਜੜ ਕੇ ਇੱਥੇ ਆਏ, ਉਹਨਾਂ ਨੂੰ ਮਿਲਿਆ ਜਾਵੇ ਅਤੇ ਉਹਨਾਂ ਦੁੱਖ ਦਰਦ ਜਿਹੜਾ ਉਹ ਜਾਣਿਆ ਜਾਵੇ। ਭਾਰਤੀ ਜਨਤਾ ਪਾਰਟੀ ਦਿਨੋਂ ਦਿਨ ਜਿਹੜੀ ਆ ਉਹ ਤਰੱਕੀ ਦੇ ਜਾ ਰਹੀ ਆ, ਦਿਨੋਂ ਦਿਨ ਲੋਕ ਆ, ਕਿਉਂਕਿ ਲੋਕਾਂ ਨੇ ਪਹਿਲਾਂ ਕਾਂਗਰਸ ਵੀ ਦੇਖ ਲਈ, ਅਕਾਲੀ ਦਲ ਵੀ ਦੇਖ ਲਿਆ, ਆਮ ਆਦਮੀ ਪਾਰਟੀ ਵੀ ਸਰਕਾਰ ਚੱਲਦੀ ਆ, ਆਪਾਂ ਨੂੰ ਇਹ ਪਤਾ ਝੂਠ ਦੀ ਸਰਕਾਰ ਬਣੀ ਹੋਈ ਆ। ਸੋ ਲੋਕਾਂ ਦੇ ਵਿਸ਼ਵਾਸ ਆ, ਕਿਉਂਕਿ 2024 ਵਿੱਚ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੁਬਾਰਾ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਆ। ਸੋ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਆ ਉਹ ਬੀਜੇਪੀ ਵਿੱਚ ਵੱਧਦਾ ਜਾ ਰਿਹਾ, ਕਿਉਂਕਿ ਜੇ ਬੀਜੇਪੀ ਹੀ ਪੰਜਾਬ ਨੂੰ ਸੱਤਰ ਸਰਕਾਰ ਜਿਹੜੀ ਉਹ ਦੇ ਸਕਦੀ ਆ, ਜੇ ਬੀਜੇਪੀ ਹੀ ਪੰਜਾਬ ਨੂੰ ਕੋਈ ਪੈਕੇਜ ਦੇਵੇ ਤਾਂ ਹੀ ਪੰਜਾਬ ਦੇ ਲੋਕਾਂ ਦਾ ਭਲਾ ਹੋ ਸਕਦਾ। ਧੰਨਵਾਦ। ਹਾਂਜੀ ਸਰ, ਕੀ ਨਾਮ ਆ ਤੁਹਾਡਾ? ਮੇਰਾ ਨਾਮ ਮਹਿੰਦਰ ਸਿੰਘ ਬਲੇਰ, ਐਸ ਸੀ ਮੋਰਚਾ ਸਟੇਟ ਬਾਡੀ ਪੰਜਾਬ, ਬੀਜੇਪੀ। ਬਲੇਰ ਸਾਹਿਬ, ਅੱਜ ਤੁਸੀਂ ਬਲੇਰ ਖਾਨਪੁਰ ਪਿੰਡ ਵਿੱਚ ਕੀ ਕਰ ਰਹੇ ਹੋ ਜਿਹੜਾ ਅੱਜ ਰੈਲੀ ਆ? ਪੱਤਰਕਾਰ ਸਾਹਿਬ, ਪਹਿਲੇ ਤਾਂ ਅਸੀਂ ਤੁਹਾਡੇ ਮਾਧਿਅਮ ਰਾਹੀਂ ਮੈਂ ਆਪ ਜੀ ਦਾ ਬਹੁਤ ਧੰਨਵਾਦ ਕਰਦਾ। ਅੱਜ ਦਾ ਵਿਸ਼ਾ ਪਿੰਡ ਬਲੇਰ ਖਾਨਪੁਰ ਦੇ ਵਿੱਚ ਬਹੁਤ ਟੁੱਟਵੀ, ਇੱਕ ਬਹੁਤ ਵੱਡੀ ਮੀਟਿੰਗ ਹੋਈ ਔਰ ਲੰਗਰ ਲਗਾ। ਇਹ ਅੱਜ ਦੀ ਮੀਟਿੰਗ ਜੋ ਪਾਕਿਸਤਾਨ ਜਦੋਂ ਇੰਡੀਆ ਬਣਿਆ ਤੇ ਜਿਹੜਾ ਟ੍ਰੇਨਾਂ ਦੇ ਵਿੱਚ ਖੋਜੇਬਾਜ਼ੀ ਦੇ ਵਿੱਚ ਟ੍ਰੇਨ ਆ ਕੇ ਆਈ ਸੀ, ਵੱਢ ਟੁੱਕੀ ਹੋਈ ਟ੍ਰੇਨ ਇੱਥੇ ਆ ਕੇ ਰੁਕੀ ਸੀ, ਉਹਦੇ ਬਾਰੇ ਮਾਨਯੋਗ ਨਰਿੰਦਰ ਮੋਦੀ ਜੀ ਨੇ ਡਿਊਟੀਆਂ ਪਿੰਡਾਂ ਦੇ ਵਿੱਚ ਮੰਤਰੀਆਂ ਦੀਆਂ ਲਾਈਆਂ, ਉਹਨਾਂ ਬਾਰੇ ਸੁਧਾਰਨੀ ਵੀ ਦਿੱਤੀ ਗਈ, ਬਹੁਤ ਸਾਰੀਆਂ ਮੁੱਦਿਆਂ ਦੇ ਉੱਤੇ ਗੱਲਾਂ ਵੀ ਹੋਈਆਂ, ਭਗਵੰਤ ਮਾਨ ਜੀ ਦੇ ਵੀ ਹੋਈਆਂ। ਕਿਉਂਕਿ ਮੈਂ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ ਆਪ ਤਾਂ ਦਾਰੂ ਪੀਂਦੇ ਪੀਂਦੇ ਸੀ, ਬੀਬੀਆਂ ਵਾਸਤੇ ਵੀ ਮੌਲ ਖੋਲ ਦਿੱਤੇ, ਠੇਕੇ ਖੋਲ ਦਿੱਤੇ, ਇਹ ਬਹੁਤ ਨਿੰਦਣਯੋਗ ਹੈ ਗੱਲ। ਤੇ ਜੋ ਸਾਡੇ ਪ੍ਰਧਾਨ ਮੰਤਰੀ ਜੀ ਦੇ ਕਪੂਰਥਲੇ ਦੇ ਵਿੱਚ ਜੋ ਰੇਲਵੇ ਸਟੇਸ਼ਨ ਜਾਣ ਕੇ ਦਿੱਤਾ ਆ, ਉਹ ਅਸੀਂ ਕਪੂਰਥਲੇ ਦੀ ਟੀਮ ਦੇ ਮੈਂ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹਨਾਂ ਨੇ ਜੋ ਕਪੂਰਥਲੇ ਨੂੰ ਸੁਗਾਤ ਦਿੱਤੀ ਆ, ਪਹਿਲੇ ਮੈਡੀਕਲ ਕਾਲਜ ਭਗਵੰਤ ਮਾਨ ਜੀ ਨੂੰ ਪੈਸਾ ਆ ਗਿਆ, ਉਹਨਾਂ ਨੇ ਨੀਂਹ ਪੱਥਰ ਵੀ ਰੱਖਿਆ ਸੀ, ਅਜੇ ਤੱਕ ਲੇਕਿਨ ਸ਼ੁਰੂ ਨਹੀਂ ਕੀਤਾ, ਤੇ 2024 ਦੀਆਂ ਵੋਟਾਂ ਆਉਣ ਵਾਲੀਆਂ, ਤੇ ਉਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਪਿੰਡ ਪਿੰਡ ਜਾ ਕੇ
ਮਾਨਯੋਗ ਨਰਿੰਦਰ ਮੋਦੀ ਜੀ ਦੀਆਂ ਸਕੀਮਾਂ ਦੱਸ ਕੇ ਔਰ ਇਹਨਾਂ ਨੂੰ ਆਪਣੇ ਨਾਲ 2024 ਦੇ ਵਿੱਚ ਵੱਡੇ ਪੱਧਰ ਦੇ ਨਾਲ ਜੋੜ ਕੇ ਤੇ ਇੱਥੇ ਪੰਜਾਬ ਦੇ ਵਿੱਚ ਮਾਨਯੋਗ ਨਰਿੰਦਰ ਮੋਦੀ ਜੀ ਸਰਕਾਰ ਲਿਆਵਾਂਗੇ। ਬਲੇਰ ਸਾਹਿਬ, ਪੰਜਾਬ ਸਰਕਾਰ ਨੇ ਐਸਸੀ ਕਮਿਸ਼ਨ ਭੰਗ ਕਰਤਾ, ਨਾਲੇ ਮੈਂਬਰ ਵੀ ਘਟਾਤੇ ਆ, ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ? ਮੈਂ ਤੁਸੀਂ ਬੜੀ ਵਧੀਆ ਗੱਲ ਕੀਤੀ ਆ ਜੀ। ਮੈਂ ਸਭ ਤੋਂ ਪਹਿਲੇ ਜਦੋਂ ਇਹਨਾਂ ਨੇ ਐਲਾਨ ਕੀਤਾ, ਜਦੋਂ ਐਸਸੀ ਐਕਟ ਨੂੰ ਖਤਮ ਕੀਤਾ, 11 ਸੀਗੇ ਤੇ ਇਹਨਾਂ ਨੇ ਮਾਨਯੋਗ ਨੇ 5 ਕੱਟ ਕੇ 6 ਕੱਟ ਕੇ 5 ਰਹਿਣ ਤੇ ਉਹ ਵੀ ਉੱਥੇ ਜਰਨਲ ਲਾਏ। ਮੈਂ ਤੁਰੰਤ ਉੱਥੇ ਜਾ ਕੇ ਡਿਸਟ੍ਰਿਕਟ ਕਪੂਰਥਲੇ ਕਚਹਿਰੀ ਦੇ ਵਿੱਚ ਐਸ ਡੀ ਐਮ ਸਾਹਿਬ ਨੂੰ ਮਿਲਿਆ। ਉਹਨਾਂ ਦਾ ਮੇਰਾ ਕਹਿਣ ਦਾ ਮਤਲਬ ਸੀ, ਉਹਨਾਂ ਨੇ ਜਵਾਬ ਦਿੱਤਾ ਤੇ ਕਹਿੰਦੇ ਜੀ ਸੇ ਸਰਕਾਰਾਂ ਦੇ ਕੰਮ ਆ। ਮੈਂ ਕਿਹਾ ਜੀ ਫਿਰ ਤੁਸੀਂ ਕੀ ਕਰਦੇ ਹੋ ਇੱਥੇ, ਤੁਸੀਂ ਵੀ ਸਰਕਾਰ ਹੋ। ਕਹਿੰਦੇ ਜੀ ਮੇਰੇ ਵੱਸ ਦੀ ਗੱਲ ਨਹੀਂ। ਫਿਰ ਮੈਂ ਉਹਨਾਂ ਦੇ ਖਿਲਾਫ ਬਹੁਤ ਸਾਰੀਆਂ ਖਬਰਾਂ ਲਾਈਆਂ, ਫਿਰ ਮੈਂ ਧਰਨਾ ਪ੍ਰਦਰਸ਼ਨ ਕੀਤਾ, ਡੀ ਸੀ ਸਾਹਿਬ ਨੂੰ ਮੰਗ ਕੀਤੀ। ਇਹ ਪੂਰਨ ਜੋਰ ਨਾਲ ਮੈਂ ਮੰਗ ਕਰਦਾ, ਇਹ ਜਿੰਨੇ ਵੀ ਸਾਡੇ ਐਸ ਸੀ ਐਕਟ ਨੂੰ ਢਾਲ ਲੱਗੀ ਆ, ਇਹ ਜੋ ਭਗਵੰਤ ਮਾਨ ਮਾਨਯੋਗ ਭਗਵੰਤ ਮਾਨ ਮੰਤਰੀ